ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਸਪੇਨ ਦੀ ਐਮੀਗ੍ਰੇਸ਼ਨ ਨੂੰ ਲੈ ਕੇ ਆਪਾਂ ਤੁਹਾਡੇ ਨਾਲ ਸਾਂਝ ਪਾਉਣੀ ਆ, ਕਿਉਂਕਿ ਤੁਹਾਨੂੰ ਪਤਾ ਹੋਏਗਾ ਸਪੇਨ ਦੀ ਐਮੀਗ੍ਰੇਸ਼ਨ ਓਪਨ ਹੋ ਗਈ ਆ ਅਪ੍ਰੈਲ ਤੋਂ ਲੈ ਕੇ ਜੂਨ ਦੇ ਅਖੀਰ 30 ਜੂਨ 2026 ਤੱਕ ਫਾਈਲਾਂ ਭਰ ਹੋਣੀਆਂ। 5 ਲੱਖ ਬੰਦਾ ਪੱਕਾ ਹੋਏਗਾ। ਪਰ ਹੁਣ ਜਿਹੜੇ ਨਵੇਂ ਆ ਗਏ ਆ ਦਸੰਬਰ 31 2025 ਤੋਂ ਬਾਅਦ ਇੱਕ ਦਿਨ ਵੀ ਮੰਨ ਲਓ ਜੇ ਤੁਸੀਂ 31 ਦਸੰਬਰ ਤੋਂ ਬਾਅਦ ਵੀ ਗਏ ਆ, ਤੁਸੀਂ ਇਸ ਕੋਟੇ ਵਿੱਚ ਫਾਲ ਨਹੀਂ ਕਰੋਗੇ, ਕਿਉਂਕਿ 5 ਮਹੀਨੇ ਨਹੀਂ ਬਣਨੇ। ਉੱਦਾਂ ਵੀ ਗੌਰਮੈਂਟ ਨੇ ਕਿਹਾ 31 ਦਸੰਬਰ 2025 ਤੋਂ ਪਹਿਲਾਂ ਹੁਣ ਤੁਸੀਂ ਨਵੇਂ ਗਏ ਆ ਜਾਂ ਜਿਹੜੇ ਆਉਣ ਦਾ ਪਲਾਨ ਕਰ ਰਹੇ ਸਪੇਨ, ਬਹੁਤੇ ਇਹ ਸੋਚ ਰਹੇ ਕਿ ਖਰੇ 5 ਲੱਖ ਬੰਦਾ ਹੋਣਾ, ਬਾਅਦ ਚੋਂ ਇਮੀਗ੍ਰੇਸ਼ਨ ਬੰਦ ਹੋ ਜਾਣੀ। ਦੋਸਤੋ, ਜੇ ਤੁਸੀਂ ਸਪੇਨ ਜਾਣਾ ਚਾਹੁੰਦੇ ਆ ਤਾਂ ਇਹ ਵੀਡੀਓ ਤੁਹਾਡੇ ਵਾਸਤੇ, ਕਿਉਂਕਿ ਆਪਾਂ ਤੁਹਾਨੂੰ ਦੱਸਾਂਗੇ ਕਿ ਜੇ 5 ਲੱਖ ਬੰਦੇ ਤੁਹਾਡਾ ਨੰਬਰ ਨਹੀਂ ਲੱਗਦਾ ਤਾਂ ਤੁਸੀਂ ਹੁਣ ਕੀ ਕਰੋਗੇ। ਹੁਣ ਜਿਹੜੇ ਨਵੇਂ ਆ ਉਹ ਕੀ ਕਰਨ, ਕਿੱਧਰ ਨੂੰ ਜਾਣ। ਨਵਿਆਂ ਵਾਸਤੇ ਰਾਹ ਬੰਦ ਨਹੀਂ ਹੋਏ। ਸਪੇਨ ਦੀ ਇਮੀਗ੍ਰੇਸ਼ਨ ਪਹਿਲਾਂ ਵੀ ਖੁੱਲੀ ਸੀ ਤੇ ਹੁਣ ਜਿਹੜੀ ਹੈ ਇਹ ਤਾਂ ਰੌਲਾ ਜ਼ਿਆਦਾ ਪੈ ਰਿਹਾ ਕਿਉਂਕਿ ਇੱਕਦਮ 5 ਲੱਖ ਬੰਦਾ ਪੱਕਾ ਕਰ ਰਹੇ ਆ ਖੜੇ ਪੈਰ, ਕਿਉਂਕਿ ਸਪੇਨ ਨੂੰ ਲੋੜ ਆ। ਵੱਖ-ਵੱਖ ਜਿਹੜੇ ਉਹਦੇ ਕੀਤੇ ਆ, ਹਰ ਫੀਲਡ ਵਿੱਚ ਬੰਦਾ ਚਾਹੀਦਾ ਵਾ। 2029 ਤੱਕ 9 ਲੱਖ ਬੰਦਾ ਇਹਨਾਂ ਨੇ ਪੱਕਾ ਕਰਨਾ ਸੀ, ਪਰ 5 ਲੱਖ ਖੜੇ ਪੈਰ ਹੁਣ ਕਰਨਾ ਪੈ ਗਿਆ ਇਹਨਾਂ ਨੂੰ। ਉਹਨਾਂ ਦੀ ਮਜਬੂਰੀ ਰੱਖ ਲਓ, ਪਰ ਮਜਬੂਰੀ ਤਾਂ ਹੀ ਹੁੰਦੀ ਹੈ ਬੰਦੇ ਨੂੰ ਜਦੋਂ ਲੋੜ ਹੁੰਦੀ ਆ। ਤੇ ਜਿਹੜੇ ਕਹਿੰਦੇ ਯੂਰਪ 'ਚ ਐਮੀਗ੍ਰੇਸ਼ਨ ਬੰਦ ਵਾ ਬਈ ਹੁਣ ਸਾਰਾ ਪਾਸੇ ਸਖਤ ਹੋ ਜਾਣੀ ਹੈ, ਸਪੇਨ ਨੇ ਸਾਬਤ ਕਰਤਾ ਕਿ ਇਮੀਗ੍ਰੈਂਟ ਦਾ ਸਵਾਗਤ ਕਰਦੇ ਆ ਤੇ ਹਿਊਮੈਨਿਟੀ ਜਿਹੜੀ ਆ ਉਹ ਹੱਲੇ ਵੀ ਜਿੰਦਾ ਵਾ ਯੂਰਪ ਵਿੱਚ, ਕਿਉਂਕਿ ਯੂਰਪ ਜਾਣਿਆ ਜਾਂਦਾ ਸੀ ਕਿ ਹਿਊਮਨ ਰਾਈਟਸ ਕਰਕੇ, ਜੋ ਕਿ ਹੁਣ ਬਹੁਤ ਸਾਰੇ ਟਰੰਪ ਆਉਣ ਤੋਂ ਬਾਅਦ ਅਦਲ ਬਦਲ ਗਿਆ। ਪਰ ਹੁਣ ਜੇ ਤੁਸੀਂ ਸਪੇਨ ਜਾਣਾ ਵਾ, ਜਿਹੜੀਆਂ ਚੀਜ਼ਾਂ ਤੁਸੀਂ ਗੌਰ ਕਰਨੀਆਂ ਮੈਂ ਦੱਸਣ ਜਾ ਰਹੇ ਹਾਂ, ਉਹਨੂੰ ਫੋਲੋ ਕਰਕੇ ਤੁਸੀਂ ਸਪੇਨ ਜਿਹੜੀ ਆ ਆਪਣੇ ਪੱਕੇ ਹੋ ਸਕਦੇ ਆ ਤੇ TRC ਲੈ ਸਕਦੇ ਆ। ਸਪੇਨ ਪਹੁੰਚਦੇ ਸਾਰ ਜਿਹੜੀ ਸਭ ਤੋਂ ਪਹਿਲਾਂ ਤੁਸੀਂ ਜਿਹੜੀ ਚੀਜ਼ ਕਰਨੀ ਆ, ਜਾਂ 1 ਜਨਵਰੀ ਨੂੰ ਗਏ ਆ ਜਾਂ ਹੁਣ ਪਹੁੰਚੂਗੇ ਚਾਹੇ ਟੂਰਿਸਟ ਵੀਜ਼ੇ ਰਾਹੀਂ ਜਾਂ ਕਿਸੇ ਹੋਰ ਅਸਿੱਧੇ ਰੂਪ ਰਾਹੀਂ, ਡੋਂਕੀ ਰਾਹੀਂ, ਤਾਂ ਤੁਸੀਂ ਜਾ ਕੇ ਸਿੱਧਾ ਜਿਹੜਾ ਪਹਿਲਾ ਕੰਮ ਕਰਨਾ ਇੰਪੈਦਰਾਮੈਂਟੋ। ਇੰਪੈਦਰਾਮੈਂਟੋ ਆਸਾਨ ਸ਼ਬਦਾਂ ਨੂੰ ਦੱਸਾਂ, ਇਹ ਹੁੰਦੀ ਆ ਤੁਹਾਡਾ ਐਡਰੈਸ ਰਜਿਸਟ੍ਰੇਸ਼ਨ, ਤੁਹਾਡਾ ਪਤਾ ਜਿੱਥੇ ਤੁਸੀਂ ਰਹਿਣਾ ਵਾ, ਰਿਹਾਇਸ਼ ਲੈਣੀ ਆ। ਮੋਸਟਲੀ ਜਿੱਥੇ ਰਹੋਗੇ ਉਹ ਬੰਦੇ ਨੇ ਨਹੀਂ ਬਣਾਉਣੀ, ਕਿਉਂਕਿ ਸਪੇਨ ਇਹ ਜਿਹੜਾ ਕੰਮ ਆਪਣੇ ਬੰਦਿਆਂ ਨੇ ਫੜ ਲਿਆ। ਜੱਸੀਆਂ ਨੇ, ਚਾਹੇ ਪਾਕਿਸਤਾਨੀ, ਇੰਡੀਆ, ਨੇਪਾਲ, ਬੰਗਲਾਦੇਸ਼, ਕਿਤੇ ਵੀ ਆ, ਉਹ ਇੰਪੈਦਰਾਮੈਂਟੋ ਵੇਚਣ ਲੱਗ ਪਏ ਆ 500, 800, 1000, 1200। ਜਦ ਕਿ ਇਹ ਇੱਕ ਪਤਾ ਰਜਿਸਟ੍ਰੇਸ਼ਨ ਆ ਜਿੱਥੇ ਤੁਸੀਂ ਰਹਿ ਰਹੇ ਆ ਤੇ ਉਹ ਤੁਹਾਡੀ ਲੋਕੈਲਿਟੀ ਦੇ ਲਾਗੇ ਅਜੁੰਟਾਮੈਂਟੋ, ਭਾਵ ਇੱਕ ਦਫ਼ਤਰ ਆ ਜਿਹਦਾ ਨਾਮ ਅਜੁੰਟਾਮੈਂਟੋ ਆ, ਉਸ ਤੋਂ ਬਣਨੀ ਹੈ। ਹੁਣ ਜਾਂ ਤਾਂ ਤੁਹਾਡਾ ਯਾਰ ਦੋਸਤ ਆ, ਕੋਈ ਰਿਸ਼ਤੇਦਾਰ ਆ, ਤੁਸੀਂ ਉਹਦਾ ਤਰਲਾ ਕਰ ਸਕਦੇ ਵੀ ਮੈਨੂੰ ਇੰਪੈਦਰਾਮੈਂਟੋ ਬਣਾ ਦੇ, ਠੀਕ ਹੈ ਜੀ, ਬਈ ਜੋ ਮਾਰਕੀਟ ਚੱਲਦਾ ਉਹਨੇ ਨਾ ਸਹੀ, ਵੀ ਮੈਨੂੰ ਥੋੜੇ ਉਤੋਂ ਘੱਟ ਲੈ ਲਈ ਚਾਹੇ, ਠੀਕ ਹੈ, ਪਰ ਮੇਰੀ ਇੰਪੈਦਰਾਮੈਂਟੋ ਬਣਾ ਦੇ। ਸੋ ਇੱਕ ਇਹ ਹੱਲ ਆ। ਬਾਕੀ ਜੇ ਕੋਈ ਰੱਬ ਦਾ ਬੰਦਾ ਹੋਇਆ ਤਾਂ ਇਹ ਕਿਉਂਕਿ ਬਿਲਕੁਲ ਮੁਫਤ ਹੁੰਦੀ ਆ, ਤੁਹਾਡਾ ਇੱਕ ਪੰਜੀ ਨਹੀਂ ਲਏਗਾ। ਜਿਹੜਾ ਦੂਸਰਾ ਰਾਹ ਵਾ ਇੰਪੈਦਰਾਮੈਂਟੋ ਬਣਾਉਣ ਦਾ, ਰੈੱਡ ਕਰਾਸ, ਲਾਗੇ ਛਾਗੇ ਰੈੱਡ ਕਰਾਸ ਜਾਓ, ਦੱਸੋ ਕਿ ਤੁਸੀਂ ਸਪੇਨ 'ਚ ਨਵੇਂ ਆ ਤੇ ਤੁਹਾਨੂੰ ਇੰਪੈਦਰਾਮੈਂਟੋ ਚਾਹੀਦੀ ਹੈ, ਕਿ ਮੈਂ ਤੁਹਾਡਾ ਪਤਾ ਵਰਤ ਸਕਦਾ। ਨਾਲ ਕੋਈ ਬੰਦਾ ਸਪੈਨਿਸ਼ ਬੋਲਦਾ ਜੇ ਲੈ ਜੂਗੇ ਤਾਂ ਵਧੀਆ ਗੱਲ ਹੈ, ਕਿਉਂਕਿ ਉਹ ਕਨਵੇ ਕਰ ਸਕਦਾ ਮੈਸੇਜ ਵਧੀਆ ਢੰਗ ਨਾਲ। ਕਿਉਂਕਿ ਸਾਨੂੰ ਇਹ ਬਹੁਤ ਪ੍ਰੋਬਲਮ ਆ ਕਿ ਆਪਾਂ ਹਰ ਜਗ੍ਹਾ ਸੋਚਦੇ ਆ ਕਿ ਬਈ ਜਿਹੜੀ ਅਸੀਂ ਭਾਸ਼ਾ ਬੋਲਦੇ ਆ ਬਈ ਉਹ ਖਰੇ ਅਗਲੇ ਨੂੰ ਆਉਂਦੀ ਹੋਣੀ। ਯੂਰਪ 'ਚ ਜ਼ਿਆਦਾ ਇੰਗਲਿਸ਼ ਬੇਸ਼ੱਕ ਲੋਕਾਂ ਨੂੰ ਆਉਂਦੀ, ਪਰ ਉਹ ਪ੍ਰੈਫਰ ਆਪਣੀ ਮਦਰ ਟੰਗ ਕਰਦੇ ਆ। ਸੋ ਇਸ ਕਰਕੇ ਕੋਸ਼ਿਸ਼ ਕਰੋ ਕੋਈ ਬੰਦਾ ਸਪੈਨਿਸ਼ ਬੋਲਦਾ ਨਾਲ ਲੈ ਕੇ ਜਾਓ। ਸੋ ਸਪੇਨ ਪਹੁੰਚ ਕੇ ਪਹਿਲਾ ਕੰਮ ਕਰਨਾ ਤੁਸੀਂ ਇੰਪੈਦਰਾਮੈਂਟੋ। ਜਦੋਂ ਹੀ ਇੰਪੈਦਰਾਮੈਂਟੋ ਹੋ ਗਈ, ਅਜੁੰਟਾਮੈਂਟੋ ਜਾਓਗੇ, ਤੁਹਾਡਾ ਸਾਰਾ ਇੰਪੈਦਰਾਮੈਂਟੋ ਤੇ ਆਪਾਂ ਫੁੱਲ ਵੀਡੀਓ ਬਣਾਈ ਹੋਈ ਹੈ ਪਹਿਲਾਂ, ਗਾਂ ਵੀ ਇੱਕ ਹੋਰ ਬਣਾ ਦਾਂਗੇ। ਪਰ ਜਿੱਦਾਂ ਹੀ ਉਹ ਪ੍ਰੋਸੀਜਰ ਤੁਸੀਂ ਪੂਰਾ ਕਰਦੇ ਆ, ਮੈਂ ਬਰੀਫ 'ਚ ਦੱਸਾਂ, ਇੰਪੈਦਰਾਮੈਂਟੋ ਤੋਂ ਤੁਹਾਡੀ ਅਕਾਊਂਟ ਸ਼ੁਰੂ ਹੋ ਜਾਣੇ ਆ ਸਪੇਨ ਵਿੱਚ ਸਮਾਂ, ਕਿਉਂਕਿ ਇੰਪੈਦਰਾਮੈਂਟੋ ਤੋਂ ਬਿਨਾਂ ਭਾਵੇਂ ਤੁਸੀਂ ਸਾਲ ਰੁਕੇ ਰਹੋ ਸਪੇਨ ਵਿੱਚ, ਉਹ ਕਾਊਂਟ ਨਹੀਂ ਹੋਏਗਾ। ਕਾਊਂਟ ਉਦੋਂ ਹੀ ਹੋਊਗਾ ਜਦੋਂ ਇੰਪੈਦਰਾਮੈਂਟੋ ਹੋ ਜਾਏਗੀ। ਤੇ 2-2 ਮਹੀਨੇ ਬਾਅਦ ਤੁਸੀਂ ਚੈੱਕ ਕਰਦੇ ਰਹਿਣਾ ਵੀ ਇੰਪੈਦਰਾਮੈਂਟੋ ਚੱਲਦੀ ਹੈ, ਕਿਉਂਕਿ ਬਹੁਤੀ ਜਿਹੜੇ ਬੰਦਿਆਂ ਨਾਲ ਰਹਿ ਰਹੇ ਆ ਜਾਂ ਮੁੱਲ ਲਈ ਆ, ਬੰਦੇ ਕਟਾ ਦਿੰਦੇ ਆ। ਤੇ ਬੰਦੇ ਕਈ ਫਰਾਂਸ, ਜਰਮਨੀ ਜਾਂ ਇਟਲੀ ਜਾ ਵੜਦੇ ਵੀ ਇੰਪੈਦਰਾਮੈਂਟੋ ਹੋ ਗਈ, ਗੱਲ ਬਣ ਗਈ, ਆਪਾਂ ਲਾਗੇ ਜੇ ਆਪਣਾ ਕੰਮ ਕਰ ਲਾਂਗੇ ਪੇਪਰਾਂ ਦਾ, ਜਦ ਕਿ ਉਹ ਕਟਾ ਦਿੰਦੇ। ਸੋ ਉਹ ਚੈੱਕ ਕਰਦੇ ਰਹਿਣਾ ਅਜੁੰਟਾਮੈਂਟੋ ਜਾ ਕੇ, ਜਾਂ ਔਨਲਾਈਨ ਵੀ ਚੈੱਕ ਹੋ ਜਾਂਦੀ ਹੈ। ਬਾਕੀ ਕਈ ਜਿੱਦਾਂ ਮੈਡਰਿਡ, ਬਾਰਸਲੋਨਾ 'ਚ ਪੁਲਿਸ ਵੀ 3-4 ਮਹੀਨੇ ਬਾਅਦ ਕਈ ਵੇਲੇ ਰੈਂਡਮ ਚੈੱਕ ਕਰਨ ਆ ਜਾਂਦੀ ਕਿ ਬੰਦਾ ਵਾਕਿਆ ਇੱਥੇ ਰਹਿ ਰਿਹਾ, ਫੇਕ ਤਾਂ ਨਹੀਂ ਹੈਗਾ ਬੰਦਾ। ਸੋ ਉਹ ਚੀਜ਼ ਦਾ ਵੀ ਖਿਆਲ ਰੱਖਣਾ। ਸੋ ਉਸ ਤੋਂ ਦੂਸਰਾ ਜਿਹੜਾ ਚੀਜ਼ ਤੁਸੀਂ ਕਰਨੀ ਹੈ ਆਪਣੀ ਲੋਕੈਲਿਟੀ ਦੇ, ਚਾਹੇ ਕਲੀਨਿਕ ਆ ਜਾਂ ਹਸਪੀਟਲ ਆ ਲਾਗੇ, ਮੈਡੀਕਲ ਕਾਰਡ ਬਣਦਾ, ਉਹਦਾ ਕੋਈ ਖਰਚਾ ਨਹੀਂ ਹੈ, ਉਹ ਸਪੇਨ ਦਾ ਲਾ ਵੀ ਆ।
ਚਾਹੇ ਤੁਸੀਂ ਲੀਗਲ ਆ ਜਾਂ ਇਲੀਗਲ ਆ, ਤੁਹਾਡਾ ਮੈਡੀਕਲ ਕਾਰਡ ਤੋਂ ਬਣਾਉਣ ਤੋਂ ਮਨਾ ਨਹੀਂ ਕਰ ਸਕਦੇ। ਸੋ ਉਹ ਬਣਾਉਣਾ ਵਾ, ਨਾਲ ਆਪਣਾ ਪਾਸਪੋਰਟ ਐਜ਼ ਏ ਪ੍ਰੂਫ ਲੈਣਾ ਵਾ। ਹੁਣ ਪਾਸਪੋਰਟ ਹੋਣਾ ਬਹੁਤ ਜ਼ਰੂਰੀ ਹੈ। ਕਈ ਕਹਿੰਦੇ ਵੀ ਪਾਸਪੋਰਟ ਨਹੀਂ ਹੈ, ਪਾਸਪੋਰਟ ਨਹੀਂ ਹੈ ਤਾਂ ਪੈਦਰਾਮੈਂਟ ਤੋਂ ਵੀ ਨਹੀਂ ਬਣਨੀ, ਕੋਈ ਕੰਮ ਨਹੀਂ ਬਣਨਾ। ਸੋ ਪਾਸਪੋਰਟ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਇਹ ਕੰਮ ਨੂੰ ਤੁਸੀਂ ਸ਼ੁਰੂ ਕਰਿਓ। ਪੈਦਰਾਮੈਂਟ ਤੋਂ ਬਾਅਦ ਤੁਹਾਡਾ ਮੈਡੀਕਲ ਕਾਰਡ ਬਣ ਗਿਆ। ਕੋਈ ਪ੍ਰੋਬਲਮ ਆਉਂਦੀ ਹੈ ਸਾਨੂੰ ਪਹਿਲਾ ਜਿਹੜਾ ਚੈੱਕਅਪ, ਕਈ ਜਿਹੜੇ ਆ ਰੀਜ਼ਨ 'ਚ ਚੈੱਕਅਪ ਜਿਹੜਾ ਮੁਫਤ ਦੇ ਦਿੰਦੇ, ਬੇਸਿਕ ਜਿਹੜੇ ਚੈੱਕਅਪ ਹੁੰਦੇ ਆ ਉਹ ਮੁਫਤ ਕਰ ਦਿੰਦੇ ਕਈ ਦੀ, ਹੈ ਨਾ। ਅਤੇ ਉਹ ਨਿਰਭਰ ਕਰਦਾ ਤੁਸੀਂ ਕਿੱਥੇ ਰਹਿ ਰਹੇ ਆ। ਅਤੇ ਤੀਜਾ ਜਿਹੜਾ ਕੰਮ ਤੁਸੀਂ ਕਰਨਾ, ਲਾਇਬ੍ਰੇਰੀ ਕਾਰਡ ਬਣਾਉਣਾ ਵਾ। ਨਾਲ ਇੱਕ ਦੀ ਬੁੱਕ ਵੀ ਇਸ਼ੂ ਕਰ ਲਓ, ਚਾਹੇ ਨਾ ਵੀ ਪੜ੍ਹਿਓ, ਉਹਦੀ ਰਸੀਦ ਸਾਂਭ ਕੇ ਰੱਖਣੀ, ਕਿਉਂਕਿ ਸਾਰੇ ਪ੍ਰੂਫ ਬਣਾਉਣੇ ਆ ਤੁਸੀਂ ਆਪਣੇ ਸਪੇਨ 'ਚ ਰਹਿਣ ਦੇ, ਹੈ ਨਾ। ਅਤੇ ਮੈਡੀਕਲ ਚੈੱਕਅਪ ਵੀ ਜੇ ਕੁਛ ਪੇ ਵੀ ਕਰਨਾ ਪੈਂਦਾ, ਉਹ ਵੀ ਕਰਾ ਲੈਣਾ, ਉਹ ਵੀ ਤੁਹਾਡਾ ਇੱਕ ਪ੍ਰੂਫ ਬਣ ਜਾਏਗਾ, ਡਾਟਾ ਚੜ੍ਹ ਜਾਏਗਾ ਸਿਸਟਮ 'ਚ ਕਿ ਬੰਦਾ ਇੱਥੇ ਸਪੇਨ 'ਚ ਹੈਗਾ। ਚੌਥਾ ਕੰਮ ਬੈਂਕ ਅਕਾਊਂਟ ਆ। ਹੁਣ ਬਹੁਤੇ ਜਿਹੜੇ ਆ ਕਈ ਸਲਾਹ ਦੇਣ ਆਪਾਂ ਦੇ ਬੈਂਕ ਖਾਤਾ ਨਹੀਂ ਖੁੱਲ੍ਹਦਾ। ਬੈਂਕ ਖਾਤਾ ਤੁਹਾਨੂੰ ਪਤਾ ਕਿ ਪੁਰਤਗਾਲ ਵੀ ਨਹੀਂ ਸੀ ਖੁੱਲ੍ਹਦਾ ਬੰਦਿਆਂ ਦਾ, ਚਾਹੇ ਡੋਂਕੀ ਲਾ ਕੇ ਆਏ ਆ, ਚਾਹੇ ਟੂਰਿਸਟ ਵੀਜ਼ਾ 'ਤੇ ਆਏ ਜਾਂ ਪੱਕੇ ਵੀ ਆਏ ਆ ਇੱਕ ਨੰਬਰ 'ਚ। ਸੋ ਬੈਂਕ ਖਾਤਾ ਤਰੀਕੇ ਹੁੰਦੇ ਆ, ਅਤੇ ਇੱਕ ਪਾਸਿਓਂ ਨਹੀਂ ਤਾਂ ਦੂਜੇ ਪਾਸੇ ਕਿਸੇ ਨਾ ਕਿਸੇ ਤਰੀਕੇ ਤੁਹਾਨੂੰ ਪਤਾ ਹੀ ਹੈ ਸੈਟਿੰਗ ਜੀ ਕਰਕੇ ਖਾਤਾ ਖੁੱਲ੍ਹ ਜਾਂਦਾ। ਸੋ ਉਹ ਖੁਲਾਉਣਾ ਜ਼ਰੂਰ ਆ। ਅਤੇ ਉਹਨਾਂ ਕੀ ਆ, ਤੁਹਾਡਾ ਜਿਹੜਾ ਲੈਣ ਦੇਣ ਆ ਅਕਾਊਂਟ ਥਰੂ ਚੱਲੇਗਾ, ਅਤੇ ਉਹ ਤੁਹਾਡਾ ਇੱਕ ਪ੍ਰੂਫ ਵੀ ਬਣ ਜਾਏਗਾ। ਹੁਣ ਬੰਦੇ ਕਹਿੰਦੇ ਵੀ ਅਸੀਂ ਜੇ ਕੱਚੇ ਆ, ਪੁਲਿਸ ਫੜਦੀ ਆ। ਜੇ ਤੁਹਾਡੇ ਕੋਲ ਇੰਪੈਦਰਾਮੈਂਟੋ ਆ, ਤੁਹਾਡੇ ਕੋਲ ਮੈਡੀਕਲ ਕਾਰਡ ਆ, ਅਤੇ ਨਾਲ ਤੁਸੀਂ ਕਿਸੇ ਸਕੂਲ 'ਚ ਐਡਮਿਸ਼ਨ ਲੈ ਲਓ, ਕਿਉਂਕਿ ਉਹ ਵੀ ਜ਼ਰੂਰੀ ਆ। ਐਂਡ 'ਤੇ ਜਦੋਂ ਤੁਸੀਂ TRC ਅਪਲਾਈ ਕਰਨੀ ਹੈ, ਸਪੈਨਿਸ਼ ਲੈਂਗੁਏਜ ਸਰਟੀਫਿਕੇਟ ਵੀ ਲੱਗੇਗਾ। ਸੋ ਉਹ 2-3 ਮਹੀਨੇ ਲਾ ਲਓਗੇ, ਕੋਈ ਉਹ ਤੁਹਾਡਾ ਨੁਕਸਾਨ ਨਹੀਂ ਹੋਣਾ। ਇੱਕ ਤਾਂ ਤੁਸੀਂ ਭਾਸ਼ਾ ਸਿੱਖ ਕੇ ਵਧੀਆ ਕਮਿਊਨੀਕੇਸ਼ਨ ਕਰ ਸਕਦੇ ਆ, ਅਤੇ ਇਹ ਜੋਬ ਲੈ ਪਾਓਗੇ। ਸੋ ਜੋਬ ਜੇ ਤੁਸੀਂ ਹੁਣ ਲੇਬਰ ਵਾਂਗੂ ਧੱਕੇ ਖਾਣੇ, ਫਿਰ ਭਾਵੇਂ ਨਾ ਲੈਂਗੁਏਜ ਸਿੱਖੋ, ਨਾ TRC ਭੁੱਲ ਜਾਓ, ਕਿਉਂਕਿ ਲੇਬਰ ਵਾਲੇ ਕੰਮ ਤਾਂ ਤੁਹਾਨੂੰ ਪਤਾ ਹੀ ਆ ਬਈ, ਚਾਹੇ ਖੇਤਾਂ ਦਾ ਵਾ, ਚਾਹੇ ਕੰਸਟਰਕਸ਼ਨ ਦਾ ਵਾ, ਲੇਬਰ ਦਾ ਕੰਮ ਕਿਹੋ ਜਿਹੇ ਹੁੰਦੇ। ਸੋ ਵਧੀਆ ਜੋਬ ਲੈਣ ਵਾਸਤੇ ਅਤੇ ਖਾਸ ਕਰਕੇ TRC ਲੈਣ ਵਾਸਤੇ ਸੋਚੋ ਕਿ ਤੁਹਾਨੂੰ ਲੈਂਗੁਏਜ ਚਾਹੇ ਜਾਂਦੇ ਕਰ ਲਓ, ਚਾਹੇ ਖੜ੍ਹੇ ਪੈਰ ਕਰ ਲਓ, ਕਰਨੀ ਪੈਣੀ ਹੈ। ਇਸ ਕਰਕੇ ਪਹਿਲਾਂ ਕਰ ਲੂੰਗੇ, ਉਹ ਬੈਨੀਫਿਟ ਵਾ, ਤੁਹਾਨੂੰ ਜੋਬ ਲੱਭਣ 'ਚ ਵੀ ਆਸਾਨੀ ਹੋਊਗੀ। ਹੁਣ ਕੱਚੇ ਬੰਦੇ ਨੂੰ ਕੋਈ ਬੰਦਾ ਰੱਖਦਾ ਨਹੀਂ, ਕਿਉਂਕਿ ਤੁਹਾਨੂੰ ਪਤਾ ਕਿ ਜੁਰਮਾਨਾ ਹੁਣ ਛਾਪੇਮਾਰੀ ਹੋ ਰਹੀ ਹੈ ਅਤੇ ਜੁਰਮਾਨਾ ਕਰ ਰਹੇ ਆ। ਉਹਦੇ ਵਾਸਤੇ ਜਿਹੜਾ ਸਹੀ ਤਰੀਕਾ ਵਾ, ਤੁਸੀਂ ਜਿਹੜੇ ਅੰਡਰ ਫਾਲ TRC ਲੈਣੀ ਆ ਅਰਾਗੋ ਸ਼ਾਲ ਦੇ ਅਧੀਨ। ਪਹਿਲਾਂ ਇਹ 3 ਸਾਲ ਦੀ ਸੀ, ਪਿਛਲੇ ਸਾਲ ਤੋਂ 2 ਸਾਲ ਦੀ ਹੋ ਗਈ ਹੈ। ਭਾਵ ਜਦ ਤੋਂ ਤੁਸੀਂ ਇੰਪੈਦਰਾਮੈਂਟੋ ਕਰਾ ਲਈ, 2 ਸਾਲ ਕਾਊਂਟ ਹੋਣੇ ਆ ਸਾਡੇ, ਅਤੇ ਸਪੇਨ 2 ਸਾਲ ਜਦੋਂ ਹੋ ਜਾਣੇ, ਤੁਸੀਂ ਆਪਣੀ ਡਾਕੂਮੈਂਟੇਸ਼ਨ ਜਿਹੜੇ ਆਪਾਂ ਦੱਸੇ ਆ ਤੁਸੀਂ ਦਿਖਾ ਕੇ TRC ਅਪਲਾਈ ਕਰ ਸਕਦੇ ਆ। ਪਾਲਕ ਕਹਿ ਦੇਵੇ ਕਿ ਇਹ ਬੰਦਾ ਮੈਨੂੰ ਚਾਹੀਦਾ ਵਾ, ਇਹ ਅਰਾਗੋ ਸ਼ਾਲ ਸਪੇਨ ਦੇ ਕਾਨੂੰਨ ਦੇ ਅਧੀਨ, ਚਾਹੇ ਕਿਉਂਕਿ ਸਪੇਨ ਦਾ ਕਾਨੂੰਨ ਕਹਿੰਦਾ ਚਾਹੇ ਤੁਸੀਂ ਲੀਗਲ ਆ ਜਾਂ ਇਲੀਗਲ ਆ, ਅਰਾਗੋ ਸ਼ਾਲ ਦੇ ਅਧੀਨ ਤੁਸੀਂ TRC ਲਿਆ ਸਕਦੇ। ਸੋ ਉਹ ਮਨਜ਼ੂਰੀ ਮਿਲਦੀ ਆ ਤਾਂ ਡੈਫੀਨੇਟਲੀ ਤੁਹਾਨੂੰ ਉਹ ਬੰਦਾ ਕੰਮ 'ਤੇ ਰੱਖ ਸਕਦਾ, ਅਤੇ ਤੁਹਾਡਾ ਕੰਟਰੈਕਟ ਜਿਹੜਾ ਉੱਥੋਂ ਚੱਲ ਜਾਏਗਾ। ਹੁਣ ਦੂਸਰਾ, ਬੰਦੇ ਕਹਿੰਦੇ ਕਿ ਜੇ ਅਸੀਂ ਕਿਤੇ ਲੱਗਦੇ ਆ, ਇੱਕ ਤਾਂ ਹੁਣ ਮਾਲਕ ਕਹਿੰਦਾ ਮੈਂ ਸਰਦਰਦੀ ਨਹੀਂ ਲੈਣੀ, ਜਾਂ ਅਗਲਾ ਕੰਟਰੈਕਟ ਨਹੀਂ ਦੇ ਰਿਹਾ, ਜਾਂ ਫੇਕ ਦੇ ਦਿੰਦਾ ਪ੍ਰਿੰਟ ਕਰਕੇ, ਤੁਹਾਨੂੰ ਕੀ ਪਤਾ ਲੱਗਣਾ ਕਿ ਜਿਹੜੇ ਉਹਨੂੰ ਕਈ ਪੈਸੇ ਮੰਗਦੇ ਕੰਟਰੈਕਟ ਦੇ 8,000 10,000 ਯੂਰੋ। ਸੋ ਅਸੀਂ ਉਹਨੂੰ ਦੇਣ ਦੀ ਬਜਾਏ ਕੀ ਕਰੀਏ। ਦੂਸਰਾ, ਕੰਟਰੈਕਟ ਨਹੀਂ ਲਾਉਣਾ ਲਾਜ਼ਮੀ ਨਹੀਂ ਆ, ਤੁਸੀਂ ਬੈਂਕ 'ਚ ਉਹੀ ਪੈਸਾ ਰੱਖੋ ਆਪਣੇ ਜਿਹੜਾ ਖਾਤਾ ਖੁਲਾਇਆ ਵਾ, ਅਤੇ ਉਹ ਬੈਂਕ ਨੂੰ ਐਜ਼ ਏ ਤੁਸੀਂ ਦਿਖਾ ਸਕਦੇ ਆ ਕਿ ਮੈਂ ਜਿਹੜੀ ਸਪੋਰਟ ਮੈਨੂੰ ਫੈਮਿਲੀ ਵੱਲੋਂ ਮਿਲਦੀ ਆ, ਜਾਂ ਮੇਰਾ ਆਪਣਾ ਪਰਸਨਲ ਜਿਹੜੇ ਆ ਫੰਡ ਮੈਂ ਟਰਾਂਸਫਰ ਕਰਾਏ ਆ, ਚਾਹੇ ਇੰਡੀਆ, ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਕਿਤੇ ਵੀ ਹੋ ਵੀ, ਜਾਂ ਤੁਹਾਡੇ ਕਿਸੇ ਯਾਰ ਦੋਸਤ ਨੇ, ਤੁਹਾਡੇ ਭੈਣ ਭਾਈ ਨੇ ਕਿਤੋਂ ਵੀ ਪਾਏ ਆ ਵੀ, ਇਹ ਫੰਡ ਜਿਹੜੇ ਅਵੇਲੇਬਲ ਆ ਮੇਰੇ ਤੋਂ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਨ ਲਈ ਅਤੇ ਇੱਥੇ ਰਹਿਣ ਵਾਸਤੇ। ਸੋ ਉਹ ਇੱਕ ਉਹ ਵਧੀਆ ਚੀਜ਼ ਹੈ ਮੇਰੇ ਹਿਸਾਬ ਨਾਲ, ਰੈਦਰ ਦੈਨ ਕੰਟਰੈਕਟ 'ਤੇ ਪੈਸੇ ਲਾਉਣ ਦੀ ਬਜਾਏ। ਸੋ ਇਸ 'ਤੇ ਵੀ ਆਪਾਂ ਵੀਡੀਓ ਬਣਾਈ ਹੋਈ ਆ, ਅਤੇ ਉਹ ਵੀ ਤੁਸੀਂ ਦੇਖ ਸਕਦੇ ਆ, ਅਤੇ ਨਾਲ ਆਪਾਂ ਲਿੰਕ ਵੀ ਦੇ ਦੇਵਾਂਗੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ। ਸੋ ਅੱਗੇ ਜਿਹੜਾ ਇਹ ਚੀਜ਼ਾਂ ਕਰਨ ਤੋਂ ਬਾਅਦ ਤੁਸੀਂ 2 ਸਾਲ ਪੂਰੇ ਹੋ ਗਏ, ਤੁਹਾਡਾ ਪਾਸਪੋਰਟ, ਤੁਹਾਡੀ ਇੰਪੈਦਰਾਮੈਂਟੋ, ਤੁਹਾਡਾ ਪ੍ਰੂਫ ਆਫ ਐਡਰੈਸ ਜਿਹੜਾ ਹੋਣਾ ਵਾ ਇੰਪੈਦਰਾਮੈਂਟੋ ਹੀ ਹੋਏਗਾ, ਨਾਲ ਤੁਹਾਡੀ ਇੱਕ ਸੋਸ਼ਲ ਇੰਟੀਗ੍ਰੇਸ਼ਨ। ਸੋਸ਼ਲ ਇੰਟੀਗ੍ਰੇਸ਼ਨ ਕੀ ਹੈ, 2 ਸਾਲਾਂ ਦੌਰਾਨ ਜੇ ਤੁਹਾਡਾ ਕੋਈ ਟੱਬਰ ਦਾ ਬੰਦਾ ਜਾਂ ਨਹੀਂ ਉੱਥੇ ਸਪੇਨ ਹੈਗਾ, ਜਿਹੜਾ ਫੈਮਿਲੀ ਵਾਲਾ ਹੈਗਾ, ਫਿਰ ਤਾਂ ਪਹਿਲਾਂ ਗੁੱਡ ਆ। ਜਿਹੜਾ ਸੋਸ਼ਲ ਇੰਟੀਗ੍ਰੇਸ਼ਨ ਰਿਪੋਰਟ ਬਣਾਉਣੀ ਪੈਣੀ ਆ, ਉਹ ਤੁਸੀਂ ਕੋਈ ਵਲੰਟੀਅਰ ਵਰਕ ਕੀਤਾ ਵਾ, ਜਾਂ ਰੈੱਡ ਕਰਾਸ 'ਚ ਕੋਈ ਜਾ ਕੇ ਕਿਤੇ ਵੀ ਕੋਈ NGO ਜੁਆਇਨ ਕੀਤੀ ਆ, ਤਾਂ ਉੱਤੋਂ ਸੋਸ਼ਲ ਇੰਟੀਗ੍ਰੇਸ਼ਨ ਰਿਪੋਰਟ ਬਣਾਉਣੀ ਆ, ਜੋ ਲਾਜ਼ਮੀ ਆ TRC ਲੈਣ ਵਾਸਤੇ। ਅਤੇ ਤੀਜੀ ਹੈਗੀ ਆ ਇਕਨੋਮਿਕ ਸਟੇਬਿਲਿਟੀ, ਉਹ 'ਚ ਤੁਹਾਡੀ ਬੈਂਕ ਖਾਤਾ,
ਤੁਹਾਡੇ ਫੰਡ ਦੀ ਸਟੇਟਮੈਂਟ, ਇਹ ਸਾਰੇ ਜਿਹੜੇ ਲੱਗਣਗੇ ਕਿ ਮੈਂ ਆ ਮੇਰੀਆਂ ਸਟੇਬਿਲਿਟੀ ਆ ਜਾਂ ਮੇਰਾ ਕੰਟਰੈਕਟ ਆ ਜਿੱਥੋਂ ਮੈਨੂੰ ਪੇ ਆਉਂਦੀ, ਸਾਰੀਆਂ ਪੇ ਸਲਿੱਪਾਂ ਲੱਗਣਗੀਆਂ। ਜੇ ਕੰਟਰੈਕਟ ਲਾ ਰਹੇ ਆ, ਜਿਹੜਾ ਬੈਂਕ ਖਾਤਾ ਤਾਂ ਲੱਗੇਗਾ ਜੇ ਫੰਡ ਸ਼ੋ ਕਰ ਰਹੇ ਆ। ਪ੍ਰੂਫ ਕੀ ਆ ਸਪੇਨ ਦੇ? ਪ੍ਰੂਫ ਤੁਹਾਡਾ ਕੋਈ ਬਿੱਲ ਹੋ ਗਿਆ, ਰੈਂਟ ਡੀਡ ਹੋ ਗਈ, ਠੀਕ ਹੈ ਜੀ, ਮੈਡੀਕਲ ਕਾਰਡ ਹੋ ਗਿਆ, ਚੈੱਕਅਪ ਰਸੀਦ ਹੋ ਗਈ, ਟ੍ਰੇਨ ਟਿਕਟ, ਬੱਸ ਕੁਛ ਵੀ ਹੋਈ, ਨਾਲ ਦੀ ਨਾਲ ਜਿਹੜਾ ਤੁਹਾਡੀ ਇੰਪੈਦਰਾਮੈਂਟ ਤੋਂ ਪਹਿਲੇ ਦਿਨ ਤੋਂ ਹੋਈ ਆ ਉਹ ਵੀ ਪ੍ਰੂਫ ਆ, ਤੇ ਬੈਂਕ ਖਾਤਾ ਜਿਹੜਾ ਨਾਲ ਲਾਉਣਾ ਕਿ ਆ ਮੇਰਾ ਬੈਂਕ ਖਾਤਾ ਵਾ। ਸੋ ਇਹ ਸਾਰੇ ਪ੍ਰੂਫ ਹੋ ਜਾਣੇ ਸਪੇਨ ਰਹਿਣ ਦੇ। ਸੋ ਇਹ ਚੀਜ਼ਾਂ ਜੇ ਤੁਸੀਂ ਕਰ ਲੈਂਦੇ ਆ 2 ਸਾਲਾਂ ਬਾਅਦ TRC ਲੈ ਸਕਦੇ ਆ। ਅੱਜ ਦੀ ਤਰੀਕ 'ਚ ਇਹ ਗੱਲ ਕਰਾਂ, ਕੋਈ ਵੀ ਯੂਰਪ 'ਚ TRC ਲੈਣੀ ਆਸਾਨੀ ਨਹੀਂ ਹੈ, ਕਿਉਂਕਿ ਜੇ ਇਟਲੀ ਵੀ ਜਾਂਦੇ ਆ ਕਈ ਬੰਦੇ ਮੋਸਟਲੀ 9 ਮਹੀਨੇ ਤੇ ਜਾਂਦੇ ਆ, ਉਹ ਖੱਜਲ ਖਵਾਰ ਹੁੰਦੇ ਫਿਰ ਸਾਲ ਦੇ ਪੇਪਰ ਲੈਣ ਨੂੰ। ਤੇ ਜਿਹੜੇ ਸਾਲ ਵਾਲੇ ਹੁੰਦੇ ਆ ਉਹ ਏਜੰਟ ਹੀ ਇੰਨਾ ਪੈਸਾ ਲਾ ਲੈਂਦੇ ਕਿ ਪੈਸਾ ਕਵਰ ਨਹੀਂ ਹੁੰਦਾ। ਸੋ ਇਸ ਕਰਕੇ ਇਹ ਤੁਸੀਂ ਆਪਣਾ ਪੈਸਾ ਬੈਂਕ ਖਾਤੇ 'ਚ ਰੱਖੋ। ਜੇ ਕੰਟਰੈਕਟ ਤੁਹਾਨੂੰ ਕੋਈ ਵੈਸੇ ਦੇ ਰਿਹਾ ਜੈਨੂਅਨ ਜੋਬ ਤਾਂ ਵੈਲ ਐਂਡ ਗੁੱਡ ਆ। ਇੰਸਟੈਡ ਆਫ ਕਿਸੇ ਨੂੰ ਪੈਸੇ 8-10 ਹਜ਼ਾਰ ਜ਼ਰੂਰ ਦੇਣ ਦੀ ਬਜਾਏ ਬੈਂਕ ਖਾਤਾ ਖੋਲ ਕੇ ਉਹ ਪੈਸਾ ਵੀ ਤੁਹਾਡੇ ਕੋਲ ਰਹੇਗਾ, ਥੋੜਾ ਬਹੁਤਾ ਜਿਹੜਾ ਖਰਚਾ ਆਏਗਾ ਉਹ ਤਾਂ ਆਏਗਾ ਹੀ ਆਏਗਾ। ਨਾਲ ਜਿਹੜੇ ਮੈਂ ਸਟੈਪ ਦੱਸੇ ਆ ਉੱਦਾਂ ਤੁਸੀਂ ਜੋਬ ਵੀ ਵਧੀਆ ਲੱਭ ਸਕੋਗੇ। ਤੇ ਮਾਲਕ ਜੇ ਵਧੀਆ ਵਾ, ਤੁਹਾਡੇ ਕੋਲ ਕੋਈ ਸਕਿੱਲ ਵਾ ਬਿਲਡਿੰਗ ਦਾ, ਇਲੈਕਟ੍ਰੀਸ਼ੀਅਨ ਦਾ, ਪਲੰਬਰ ਦਾ, ਕੰਪਿਊਟਰ ਦਾ, ਟੈਕਨੀਸ਼ੀਅਨ ਦਾ, ਮੋਬਾਈਲ ਰਿਪੇਅਰ ਦਾ, ਬਾਰਬਰ ਦਾ, ਹਨਾ। ਸੋ ਇਹ ਜਿਹੜੇ ਕੰਮ ਆ, ਜਾਂ ਪੀਜ਼ਾ ਕਬਾਬ ਦਾ ਕੁਛ, ਇਹ ਕੰਮ ਜਿਹੜੇ ਆ ਯੂਰਪ 'ਚ ਚੱਲਦੇ ਆ। ਸੋ ਜੇ ਇਹੋ ਜਿਹੇ ਸਕਿੱਲ ਲੈ ਕੇ ਜਾਓਗੇ ਜਾਂ ਤੁਹਾਡੇ ਕੋਲ ਕੋਈ ਹੈਗਾ IT ਸਕਿੱਲ ਤਾਂ ਵੈਲ ਐਂਡ ਗੁੱਡ ਆ, ਤੁਸੀਂ ਜਾਂਦੇ ਹੀ ਕੰਮ ਤੇ ਚੜ ਜਾਓਗੇ, ਕਿਉਂਕਿ ਵਧੀਆ ਬੰਦੇ ਨੂੰ, ਸਕਿੱਲ ਵਾਲੇ ਨੂੰ ਹਰ ਕੋਈ ਬਾਜਾ ਮਾਰਦਾ ਵਾ। ਸੋ ਇਹ ਚੀਜ਼ਾਂ ਦਾ ਖਿਆਲ ਰੱਖ ਕੇ ਤੁਸੀਂ TRC ਜਿਹੜੇ ਨਵੇਂ ਬੰਦੇ ਆ ਜਾ ਰਹੇ ਆ 2026 ਵਿੱਚ, 2028 ਤੱਕ ਉਹ TRC ਲੈ ਸਕਣਗੇ। ਬਾਕੀ ਗੱਲ ਚੱਲ ਰਹੀ ਆ ਗੌਰਮੈਂਟ ਦੀ ਕਿ ਅਸੀਂ 18 ਮਹੀਨੇ ਕਰਨਾ ਵਾ, ਉਹ ਪਰ ਹੱਲੇ ਪਿਛਲੇ ਸਾਲ ਡਿਸਕਸ਼ਨ ਚੱਲ ਰਹੀ ਸੀ ਪਾਰਲੀਮੈਂਟ 'ਚ, ਦੇਖਦੇ ਆ ਕਦੋਂ 18 ਮਹੀਨੇ ਉਹ ਕਰਦੇ। ਉਮੀਦ ਆ ਕਿ ਉਹ ਵੀ ਹੋ ਜਾਏਗਾ। ਸੋ ਇਸ ਕਰਕੇ ਉਮੀਦ ਨਾ ਛੱਡੋ ਕਿ ਅਸੀਂ ਉਹ 5 ਲੱਖ ਵਾਲੇ ਕੋਟੇ 'ਚ ਨਹੀਂ ਆਏ, ਉਹ ਤਾਂ ਜਿਹੜੇ ਪਹਿਲੇ ਆਏ ਸੀ 5 ਮਹੀਨਿਆਂ ਦੇ ਪ੍ਰੂਫ ਉਹਨਾਂ ਨੂੰ ਦਿਖਾਉਣੇ ਪੈਣੇ ਆ, ਗੱਲ ਬਣ ਜਾਏਗੀ। ਸੋ ਤੁਹਾਡਾ ਨੰਬਰ ਵੀ ਲੱਗ ਜਾਏਗਾ ਤੇ ਤੁਹਾਤੋਂ ਪਹਿਲਾਂ ਵਾਲੇ ਵੀ ਇੱਦਾਂ ਪੱਕੇ ਹੋਏ ਆ। ਸੋ ਇਹ ਦੱਸਿਓ ਜਾਣਕਾਰੀ ਕਿਵੇਂ ਲੱਗੀ, ਦੱਬ ਕੇ ਸ਼ੇਅਰ ਕਰਿਓ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।